ਅਸਲਾਮ ਵਾਲੇਕੁਮ ਦੋਸਤੋ, ਮੇਰਾ ਨਾਮ ਹੈ ਉਮਰ ਅਫਤ, ਤੁਸੀਂ ਦੇਖਦੇ ਪਏ ਸਾਡੇ ਯੂਟਿਊਬ ਚੈਨਲ ਕੁਆਰੇ ਮੁੰਡੇ। ਦੋਸਤੋ, ਅੱਜ ਦਿਗੇ ਦਾ ਟਾਈਮ ਹੈ ਪਿਆ, ਅਸਾਂ ਆਪਦੇ ਜਿਗਰੀ ਯਾਰਾਂ ਨਾਲ ਦਰਿਆ 'ਤੇ ਆਏ ਹੁੰਦੇ ਹਾਂ। ਮਾਸ਼ਾਅੱਲਾ, ਦਰਿਆ ਦਾ ਪਾਣੀ ਕਮ ਸੇ ਕਮ ਬਹੁਤ ਹੀ ਖੂਬਸੂਰਤ ਹੈ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਮੇਰੇ ਦੋਸਤ ਵੀ ਅੱਗੇ ਚਲੇ ਗਏ ਨੇ, ਇਸ ਵਜ੍ਹਾ ਤੋਂ ਤੁਹਾਨੂੰ ਸ਼ਾਇਦ ਨਾ ਨਜ਼ਰ ਆਵੇ। ਇਤਨੀ ਖੂਬਸੂਰਤੀ ਵਾਲਾ ਅਸਾਂ ਦਰਿਆ ਦੇ ਵਿੱਚ ਰੱਖੇ, ਜਿਤਨਾ ਸ਼ੁਕਰ ਅਦਾ ਕਰੋ ਉਤਨਾ ਘੱਟ ਹੈ। ਅੱਗੇ ਚਲਦੇ ਹਾਂ, ਦੋਸਤਾਂ ਨਾਲ ਮੁਲਾਕਾਤ ਕਰੇ ਨੇ। ਦੋਸਤੋ, ਇਹ ਮੇਰੇ ਦੋਸਤ ਵਧੇ ਨੇ, ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਲੱਗਦੇ ਵਧੇ ਨੇ। ਇਹ ਸਾਹਮਣੇ ਦਰਿਆ ਪਿਆ ਸਾਰਾ, ਅਸਾਂ ਹੁਣ ਵਹਿੰਦੇ ਪਏ ਅੱਗੇ ਦਰਿਆ ਦੇ ਕਿਨਾਰੇ, ਸੁਰਖ ਚੱਲਦਾ ਪਿਆ, ਤੁਹਾਨੂੰ ਉਹ ਲਿਖੇ ਨੇ। ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਲੱਗਦੇ ਵਧੇ, ਸੂਰਜ ਵੀ ਗਾਇਬ ਹੋ ਰਹਾ ਹੈ। ਇਹ ਦੇਖੇ ਦਰਿਆ ਕਾ ਖੂਬਸੂਰਤ ਮਨਾਜ਼ਰ ਆਪਕੋ ਦਿਖਾਤੇ ਹੈ। ਚਲੋ ਕੋਈ ਬਾਤ ਨੀ ਹੈ, ਚਾਚੇ ਡਾਂਦੇ ਰਹਿੰਦੇ ਨੇ। ਤਕਰੀਬਨ 100 ਰੁਪਏ ਕਿਲੋ ਵਿਕਦੇ ਪੈਣ। ਦੋਸਤੋ, ਇਵੇਂ ਸ਼ਾਰਟਕਟ ਮੈਂ ਦਰਿਆ ਦੇ ਤਲੇ ਆ ਗਿਆ ਕਿਨਾਰੇ ਤੇ। ਦੋਸਤੋ, ਇਹ ਖੂਹ ਦੇ ਪੈ ਵੇ, ਮੈਂ ਥੋੜ੍ਹਾ ਜਿਹਾ ਜ਼ੂਮ ਕਰਦਾ ਪਿਆ ਯਾਰ, ਮੈਂ 2 ਮਿੰਟ 'ਚ ਆਇਆ। ਇਹ ਖੂਹ ਦੇਖੋ, ਦਰਿਆ ਦਾ ਕਿਤਨਾ ਪਾਣੀ ਆਇਆ, ਅਤੇ ਕੁਛ ਖੂਹ ਦਾ ਕਬਾੜਾ ਪੀ ਅਤੇ ਕੁਛ ਬੱਚਾ ਪੀ ਹੈ। ਮੈਂ ਹੁਣ ਵੇਖਣਾ ਪੀਟਰ ਚੱਲਾ ਪਿਆ ਦਰਿਆ ਦੇ ਕਿਨਾਰੇ 'ਤੇ, ਉਹ ਤਾਂ ਦਿਖੇ ਨਾ, ਇੱਥੋਂ ਤਾਂ ਚੜ੍ਹਨ ਦੀ ਜਗ੍ਹਾ ਹੀ ਕਹਿਣ ਯਾਰ। ਮਾਸ਼ਾਅੱਲਾ, ਦਰਿਆ ਦੇ ਤਲੇ ਬਹੁਤ ਹੀ ਖੂਬਸੂਰਤ ਮਨਾਜ਼ਰ ਹਨ। ਦਰਿਆ ਤੇ ਬਹੁਤ ਹੀ ਜ਼ਿਆਦਾ ਖੂਬਸੂਰਤੀ ਹੈ ਬਈ। ਇਹ ਹੁਣ ਮੈਂ ਚੱਲ ਤੇ ਸੁਰਖੂ ਤਾਂ ਲਿਖੇ ਨਾ, ਪੀਟਰ ਚੱਲਦਾ ਪਿਆ, ਲੇਕਿਨ ਥੋੜ੍ਹਾ ਜਿਹਾ ਮੈਂ ਜਿੱਥੋਂ ਪਾਣੀ ਨਿਕਲਦਾ ਪਿਆ ਉਹ ਤੁਹਾਨੂੰ ਚੱਲ ਤੇ ਲਿਖੇ ਨਾ, ਅਤੇ ਬਾਅਦ ਉੱਤੇ ਚੜ੍ਹ ਤੇ ਸੁਰਖ ਲਿਖੇ ਨਾ। ਦੋਸਤੋ, ਇਹ ਦਰਿਆ ਦਾ ਪਾਣੀ ਪਈ, ਇੱਥੋਂ ਪੈਪ ਲੱਗਾ ਪਿਆ, ਇੱਥੋਂ ਪਾਣੀ ਤਲੋ ਛਿਕੀ ਅਤੇ ਉੱਤੇ ਵਹਿੰਦਾ ਪਿਆ। ਹੁਣ ਮੈਂ ਉੱਤੇ ਚੜ੍ਹ ਆਇਆ, ਤੁਹਾਨੂੰ ਪੀਟਰ ਲਿਖੇ ਨਾ। ਦੋਸਤੋ, ਇੱਥੋਂ ਡੀਜ਼ਲ ਪਾਈਦਾ, ਪੀਟਰ ਤੇ ਵਹਿੰਦੀ ਪਈ ਹੈ, ਸ਼ੋਰ ਬਹੁਤ ਜ਼ਿਆਦਾ, ਖੂਬਸੂਰਤ ਮਨਾਜ਼ਰ ਨਹੀਂ ਨਜ਼ਰ ਆਉਂਦੇ ਪਏ। ਇਹ ਪੈਪ ਲੱਗਾ ਹੋਇਆ ਜਿੱਥੇ ਪਾਣੀ ਆਉਂਦਾ ਪਿਆ, ਇਹ ਖੇਤਾਂ ਨੂੰ ਵਹਿੰਦਾ ਪਿਆ। ਹੁਣ ਮਾਸ਼ਾਅੱਲਾ, ਦਰਿਆ ਤੇ ਬਹੁਤ ਜ਼ਿਆਦਾ ਖੂਬਸੂਰਤੀ ਆ ਗਈ ਹੈ, ਮੈਂ ਦੇਖ ਕੇ ਦਿਲ ਖੁਸ਼ ਹੋ ਗਿਆ, ਕਿਉਂਕਿ ਪਹਿਲੇ ਖੂਬਸੂਰਤੀ ਦਰਿਆ ਹੈ, ਦਰਿਆ ਦਾ ਪਾਣੀ ਆ ਗਿਆ, ਨੁਕਸਾਨ ਹੋ ਗਿਆ, ਸਮਝਦੇ ਹੁਣ ਖੂਬਸੂਰਤੀ ਆਈ ਹੈ। ਦੋਸਤੋ, ਮੈਂ ਤੁਹਾਨੂੰ ਦਰਿਆ ਦੇ ਨਜ਼ਦੀਕ ਪੀਟਰ ਚੱਲਦਾ ਪਿਆ ਉਹ ਵੀ ਦਿਖਾ ਲਈ, ਨਾਲ ਇਹ ਦਰਿਆ ਦੇ ਨਜ਼ਦੀਕ ਖੂਬਸੂਰਤੀ ਆਈ ਉਹ ਵੀ ਦਿਖਾ ਲਿਆ। ਮੇਰੇ ਦੋਸਤ ਤਕਰੀਬਨ ਅੱਗੇ ਚਲੇ ਗਏ ਨੇ, ਹੁਣ ਕੈਮਰੇ ਨਜ਼ਰ ਨਹੀਂ ਆਉਂਦੇ, ਮੈਂ ਤੁਹਾਨੂੰ ਦਿਖਾਵਾਂ, ਕਿਉਂਕਿ ਬਹੁਤ ਜ਼ਿਆਦਾ ਅੱਗੇ ਚਲੇ ਗਏ। ਦੋਸਤੋ, ਭਾਈ ਔਰ ਉਸ ਟਾਈਮ ਥੂਮ ਦੀ ਗੱਲ ਕਰਦੇ ਖੜੋਤੇ ਹਨ, ਮੈਂ ਦਰਿਆ ਦੇ ਕਿਨਾਰੇ 'ਤੇ ਤਲੇ ਵਧਾ ਵੀ ਇਸ ਤਰੀਕੇ ਤੁਹਾਨੂੰ ਨਹੀਂ ਦਿਖਾ ਸਕਾਂ, ਹੁਣ ਮੈਂ ਤੁਹਾਨੂੰ ਥੂਮ ਦਿਖਿਆ ਨਾ। ਮਾਸ਼ਾਅੱਲਾ, ਇਹ ਚੀਜ਼ਾਂ ਦਰਿਆ ਦੇ ਬਿਲਕੁਲ ਹੀ ਕਿਨਾਰੇ 'ਤੇ ਕਾਸ਼ਤ ਹੋਈ ਪਈ ਨੇ, ਅੱਗੇ ਤੁਹਾਨੂੰ ਯਕੀਨ ਨਾ ਆਵੇ ਤਾਂ ਮੈਂ ਦਰਿਆ ਦਾ ਵੀ ਥੋੜ੍ਹਾ ਜਿਹਾ ਖੂਬਸੂਰਤ ਮਾਹੌਲ ਤੁਹਾਨੂੰ ਦਿਖਾ ਸਕਦਾ। ਇਹ ਥੂਮ ਬੜਾ ਪਿਆ ਹੈ, ਇਹਨਾਂ ਬਾਈਆਂ ਨੇ ਪਤਾ ਨਹੀਂ ਖਾਸ ਜ਼ਿਆਦਾ ਦਿੱਤੀ ਹੈ ਕਿ ਕਿਤਨੇ ਥੂਮ, ਇਸ ਵਜ੍ਹਾ ਤੋਂ ਸੜ ਗਿਆ। ਦਾਣੇ ਵੀ ਮਾਸ਼ਾਅੱਲਾ ਖੂਬਸੂਰਤ ਪਈਆਂ ਨੇ, ਅਗਲਾ ਥੂਮ ਇਸ ਤੋਂ ਜ਼ਿਆਦਾ ਖੂਬਸੂਰਤ ਪੈਣ ਪੀਏ, ਉਹ ਜ਼ਿਆਦਾ ਸਭ ਤੋਂ ਖੂਬਸੂਰਤ ਨਜ਼ਰ ਆਉਂਦਾ ਪਈਆ। ਵੀਵਰਸ, ਮਾਸ਼ਾਅੱਲਾ ਮੇਰੇ 5 ਦੋਸਤ ਬਹੁਤ ਹੀ ਖੂਬਸੂਰਤ ਲੱਗਦੇ ਵਧਨ, ਮੇਰੀ ਅੱਲਾ ਸੇ ਦੁਆ ਹੈ ਕਿ 5 ਦੋਸਤਾਂ ਨਾਲ ਅਸੀਂ ਸਲਾਮਤ ਰੱਖੇ ਅਤੇ ਆਪਸ ਹੱਸ ਤੱਕ ਖਿਲਦਾ ਰੱਖੇ, ਆਮੀਨ ਸੁਮਾ ਆਮੀਨ। ਵੀਵਰਸ, ਹੁਣ ਅਸਾਂ ਘਰ ਨੂੰ ਰਵਾਨਾ ਥੀਂਦੇ ਹਾਂ, ਕਿਉਂਕਿ ਠਾਡੀ ਬਹੁਤ ਜ਼ਿਆਦਾ ਪਾਉਂਦੀ ਪਈ ਹੈ, ਇਸ ਵਜ੍ਹਾ ਤੋਂ ਅਸਾਂ ਕਿਸੇ ਚਾਹੀ ਕਹਿ ਨਹੀਂ ਵਧੇ ਹਾਂ।
پات اس وجہ تو جلدی گھر ویندے پین دوستو اسا دریا دا وزٹ کر لیا سرکو چلدا پیا او دا وزٹ کر لیا دریا دے کنارے فصلاں پہ او دا بھی وزٹ کرتے ہن اسا گھر نو وینے کیونکہ ٹھڈ بہت ہی زیادہ پئی ہاتھ تقریبا خون جمدا پیا کیونکہ اسا جلدی جلدی دریا تے آئے کش چائے بھی نہیں اے میرے دوست ودے نے دوستو تار نال گزارش ہے کہ سارے چینل لائک کیتا کرو شیئر کیتا کرو سبسکرائب کیتا کرو نال ہی گھنٹی دا بٹن دبا دیتا کرو تاکہ نیو آون والی ویڈیو تاری سائیں پہنچ سکے